पावरकॉम विभाग की बड़ी लापरवाही का खामियाजा 7 साल की खुशप्रीत कौर को अपनी जान देकर भुगतना पड़ा। इतना ही नहीं, इस मासूम को करंट से छुड़ाने के लिए प्रयास करने वाली 8 वर्षीय सुमनप्रीत कौर भी करंट के चपेट में आने से बुरी तरह झुलस गई, जो कि अब जिंदगी और मौत की लड़ाई लड़ रही है। तरनतारन के मोहल्ला एडी एवेन्यू में एक घर में धार्मिक समागम हो रहा था। समागम में भाग लेने के लिए अमृतसर के चाटीविंद क्षेत्र से 7 वर्षीय खुशप्रीत कौर अपनी मां कंवलजीत कौर के साथ भाग लेने के लिए आई थी। इसी चाटीविंद क्षेत्र की सुमनप्रीत कौर भी अपने परिजनों के साथ इस धार्मिक समागम में हिस्सा लेने आई थी। घर के नीचे धार्मिक समागम चल रहा था। ये दोनों बच्चियां घर की छत पर खेलने के लिए चली गईं। घर की छत के बिल्कुल पास से 11,000 किलो वाट की बिजली की लाइन निकलती, जिसे वहां से हटाने के लिए दर्जनों बार मोहल्ला निवासियों ने पावरकॉम के दफ्तर में लिखित और टेलीफोन पर शिकायतें भी दी। बार बार शिकायत करने के बावजूद भी पावरकॉम के अधिकारियों के सिर पर जू नहीं रेंग रही। छत के ऊपर खेलते खेलते 7 वर्षीय खुशप्रीत कौर जब इस 11,000 वोल्ट की तार के समीप से गुजरी, तो हाई वोल्टेज तार ने उसे अपनी चपेट में ले लिया, जिसके कारण उसके दोनों पैर, कमर और हाथ पूरी तरह से झुलस गए और हाई वोल्टेज करंट की चपेट में आने से खुशप्रीत कौर की मौके पर ही मृत्यु हो गई। जबकि उसे छुड़ाने पहुंची मनप्रीत कौर को भी करंट का जबरदस्त झटका लगा, जिसे मोहल्ला निवासियों ने तरनतारन के एक प्राइवेट हॉस्पिटल में दाखिल करवा दिया, जहां वो अस्पताल में जिंदगी और मौत की लड़ाई लड़ रही है। एडी एवेन्यू के निवासियों ने बताया कि बार बार गुहार लगाने के बावजूद पावरकॉम ने इस हाई वोल्टेज तार को घरों के पास से अलग करने के बारे में कोई कार्यवाही नहीं, बल्कि उल्टा मोहल्ला निवासियों को झूठा आश्वासन देकर इन हाई वोल्टेज तारों की गिनती बढ़ा दी, जिसके चलते आज मासूम खुशप्रीत कौर करंट की चपेट में आकर मृत्यु की शिकार हो गई। इस संबंध में पावरकॉम के एसडीओ अमन कुमार ने कहा कि उन्हें बच्ची के निधन पर अफसोस है, लेकिन मोहल्ला निवासियों की शिकायत के बावजूद भी कार्यवाही क्यों नहीं हुई, इसके बारे में वह विभागीय जांच करें। ये थे बाबा जी का सत्संगी अगे भी हमेशा आंदे ही? हाँ जी, हमेशा ही आंदे आए साल। किन्ने साल दी गुड़िया? हाँ जी, 7 साल। किन्ने बच्चे कट लगा जा? हाँ जी, दो जने, एक गुड़िया हॉस्पिटल। दोनों बच्चे तुहाडे ही आ? नहीं, एक मेरे जेठ दी गुड़िया आ, ते दूजी ठीक है? हाँ जी, हले ते खड़िया ही आ, वेखो। गुरु नानक 11 KV ਤਾਰਾਂ ਜਿਹੜੀਆਂ ਪਹਿਲਾਂ ਬਹੁਤ ਦੇਰ ਦੀਆਂ ਇਹਨਾਂ ਨੇ ਪਾਈਆਂ ਹੋਈਆਂ, ਅਸੀਂ ਇਹਨਾਂ ਨੂੰ ਇੰਟੀਮੇਟ ਕੀਤਾ ਵਾ, ਸਾਰੇ ਮਹੱਲੇ ਨੇ ਸਾਈਨ ਹੋਏ ਨੇ, ਆਹ ਸਾਰਾ ਪਰਚਾ ਤੁਸੀਂ ਦੇਖ ਰਹੇ ਹੋ ਇਹਦੇ ਉੱਪਰ, ਅਤੇ ਇਹਨਾਂ ਨੇ ਬਿਲਕੁਲ ਵਿਭਾਗ ਨੇ ਧਿਆਨ ਨਹੀਂ ਦਿੱਤਾ, SDO ਸਾਹਿਬ ਨੂੰ ਮਿਲੇ ਹਾਂ, ਐਕਸਿਨ ਸਾਹਿਬ ਨੂੰ ਮਿਲੇ ਹਾਂ, ਅਤੇ ਇੱਕ ਵਾਰ ਨਹੀਂ ਕਈ ਵਾਰ। ਇਸ ਤੋਂ ਇਲਾਵਾ ਇਹਨਾਂ ਨੇ 6 ਤਾਰਾਂ ਪਹਿਲਾਂ ਹੀ ਜਾਂਦੀਆਂ ਸੀ, ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਗੁੰਮਰਾਹ ਕਰਕੇ ਮਹੱਲੇ ਵਾਲਿਆਂ ਨੂੰ ਇੱਕ ਹੋਰ ਇਹ 'ਚੋਂ ਕੇਬਲ ਕੱਢ ਦਿੱਤੀ, ਔਰ ਸਾਨੂੰ ਇਹ ਕਿਹਾ ਗਿਆ ਉਸ ਕੇਬਲ ਦੇ ਵਿੱਚ ਇਹ ਪਹਿਲੀਆਂ ਤਾਰਾਂ ਪਾਈਆਂ ਜਾਣਗੀਆਂ, ਅਤੇ ਉਹਨਾਂ ਨੇ ਸਾਨੂੰ ਧੋਖੇ 'ਚ ਰੱਖ ਕੇ ਇੱਕ ਹੋਰ ਜਿਹਦੀ ਕਨੈਕਸ਼ਨ ਜਿਹੜਾ ਇੱਥੋਂ ਜਾਰੀ ਕਰ ਦਿੱਤਾ ਪਿੰਡਾਂ ਨੂੰ। ਇਹ ਸਰ ਲੜਕੀਆਂ ਇੱਥੇ ਇਹਨਾਂ ਦਾ ਕੋਈ ਛੋਟਾ ਜਿਹਾ ਪ੍ਰੋਗਰਾਮ ਸੀ ਇਸ ਘਰ ਦੇ ਵਿੱਚ, ਔਰ ਇਹ ਚਾਟੀਵਿੰਡ ਅੰਮ੍ਰਿਤਸਰ ਤੋਂ ਆਈਆਂ ਸੀ ਲੜਕੀਆਂ, ਅਤੇ ਇੱਕ ਦੀ ਉਮਰ ਕੋਈ 8 ਸਾਲ ਹੈ, ਇੱਕ ਦੀ 12 ਸਾਲ ਆ, ਅਤੇ ਉਹ ਲੜਕੀ ਖੇਡਦੀ ਉਹ ਮਤਲਬ ਕਿ ਉਸ 11 KV ਦਾ ਕਰੰਟ ਉਹਨੂੰ ਲੱਗ ਗਿਆ, ਉਹਦੀ ਬੱਚੀ ਦੀ ਡੈਥ ਹੋ ਗਈ ਹੈ, ਔਰ ਇੱਕ ਲੜਕੀ ਜਿਹੜੀ ਹੈ ਉਹਨੂੰ ਬਚਾਉਣ ਲੱਗੀ ਸੀ, ਅਤੇ ਉਹਨੂੰ ਨਾਲ ਕਰੰਟ ਲੱਗਾ ਹੈ, ਉਹ ਹਾਲੀ ਸੀਰੀਅਸ ਆ। ਤਾਂ ਸਰ ਬਿਜਲੀ ਵਿਭਾਗ ਨੇ ਸਾਨੂੰ ਕੋਈ ਨਾ ਕੋਈ ਇਹਦਾ ਕੋਈ ਹੱਲ ਕੱਢਿਆ ਹੁੰਦਾ, ਜੇ ਨਹੀਂ ਕੱਢ ਸਕਦੇ ਘੱਟੋ ਘੱਟ ਉਹਨੇ ਅੰਡਰ ਕੇਬਲ ਪਾ ਦਿੰਦੇ, ਤਾਂ ਕਿ ਕੋਈ ਨਾ ਕੋਈ ਨੁਕਸਾਨ ਨਾ ਹੁੰਦਾ। ਐਸੇ ਇੱਥੇ ਸਾਫ਼ ਲਿਖਿਆ ਹੋਇਆ, ਖੁਦਾ ਨਾ ਖਾਸ ਦਾ ਕੋਈ ਕੋਈ ਗੱਲਬਾਤ ਹੋ ਜਾਂਦੀ ਹੈ ਤੇ ਇਸ ਦਾ ਵਿਭਾਗ ਜ਼ਿੰਮੇਵਾਰ। ਅਸੀਂ ਇਹ ਮੰਗ ਕਰਦੇ ਹਾਂ ਕਿ ਸਰ 11 KV ਤਾਰਾਂ ਜਿਹੜੀਆਂ, ਜੇ ਪਹਿਲਾਂ ਐਡਾ ਵੱਡਾ ਇੰਸੀਡੈਂਟ ਹੋ ਗਿਆ ਆ, ਇਸ ਇੰਸੀਡੈਂਟ ਹੋਣ ਦੇ ਬਾਵਜੂਦ ਵੀ ਇਹ ਤਾਰਾਂ ਨਹੀਂ ਕੱਢਦੇ, ਤੇ ਅਸੀਂ ਹਾਈਕੋਰਟ ਤੱਕ ਕੇਸ ਕਰਨ ਤੱਕ ਜਾਵਾਂਗੇ, ਵਿਭਾਗ ਨੂੰ ਘੇਰਾਂਗੇ ਵੀ। ਡੈਂਸਲੀ ਪਾਪੂਲੇਟਡ ਆ, ਜਦੋਂ ਇਹਨਾਂ ਨੇ ਤਾਰਾਂ ਕੱਢੀਆਂ ਸੀਗੀਆਂ ਉਦੋਂ ਸਰ ਵਸੋਂ ਨਹੀਂ ਸੀ, ਘੱਟ ਸੀਗੀ ਵਸੋਂ, ਅਤੇ ਟਾਈਮ ਦੇ ਹਿਸਾਬ ਨਾਲ ਹੁਣ ਸਾਰੀ ਡਿਵੈਲਪਮੈਂਟ ਹੋ ਗਈ ਆ, ਹਰ ਮਤਲਬ ਕੋਈ ਪਲਾਟ ਵੀ ਖਾਲੀ ਨਹੀਂ ਰਹਿ ਗਿਆ, ਅਤੇ ਹੁਣ ਫਰਜ਼ ਬਣਦਾ ਇਹਨਾਂ ਦਾ ਵੀ ਇਹਦਾ ਕੋਈ ਨਾ ਕੋਈ ਹੱਲ ਕਰਨਾ, ਜਿਹੜਾ ਕਿ ਵਿਭਾਗ ਬਿਲਕੁਲ ਵੀ ਧਿਆਨ ਨਹੀਂ ਦੇ ਰਿਹਾ। ਬਿਲਕੁਲ ਸਰ, ਦੂਜੇ ਹਰ ਬੰਦਾ ਜਿਹੜਾ ਇਸ ਇੰਸੀਡੈਂਟ ਕਿਸੇ ਨਾ ਵਾਪਰ ਸਕਦਾ, ਜੇ ਅੱਜ ਬੱਚਿਆਂ ਨਾਲ ਵਾਪਰਿਆ, ਕੋਈ ਬੱਚੇ ਨੂੰ ਕੋਈ ਪਤਾ ਨਹੀਂ ਹੁੰਦਾ। ਇਸ ਕਰਕੇ ਸਰ
ਪੂਰਾ ਇੱਥੇ ਆਉਂਦਾ ਸੀ। ਇਹ ਚਾਟੀਪਿੰਡ ਤੋਂ ਇੱਥੇ ਆਏ ਸੀ, ਬਾਬੇ ਵਡਭਾਗ ਸਿੰਘ ਜਨਮ ਦਿਹਾੜੇ ਦੇ ਇੱਥੇ ਆਏ ਸੀ ਅਤੇ ਕੋਠੀ ਉੱਪਰ ਛੱਤ ਤਾਰਾਂ ਸੀ ਜਿਹੜੀ ਖੁਸ਼ਪ੍ਰੀਤ ਕੌਰ ਅਤੇ ਸਿਮਰਨਪ੍ਰੀਤ ਕੌਰ ਆ, ਇਹ ਬੱਚੇ ਉੱਪਰ ਖੇਡ ਰਹੇ ਸੀ ਛੱਤ ਦੇ ਉੱਪਰ ਖੇਡਣ ਦਾ ਸੀ ਅਤੇ ਇਹਨਾਂ ਨੇ ਤਾਰਾਂ ਨੂੰ ਛੂ ਲਿਆ, ਜੋ ਖੁਸ਼ਪ੍ਰੀਤ ਨੂੰ ਤਾਰਾਂ ਨੇ ਛੂਣਾ ਦੂਜੀ ਬੱਚੀ ਛਡਾਉਣ ਲੱਗੀ ਅਤੇ ਦੋਵਾਂ ਬੱਚੀਆਂ ਤਾਰਾਂ ਦੇ ਨਾਲ ਲੱਗ ਗਈਆਂ। ਇੱਥੇ ਖੁਸ਼ਪ੍ਰੀਤ ਕੌਰ ਦੀ ਮੌਕੇ 'ਤੇ ਮੌਤ ਹੋ ਗਈ ਅਤੇ ਸਿਮਰਨਪ੍ਰੀਤ ਕੌਰ ਨੂੰ ਹੋਸਪਿਟਲ ਦਾ ਸਿਵਲ ਹੋਸਪਿਟਲ ਦਾਖਲ ਕਰਾਇਆ ਗਿਆ। ਕੀ ਕਾਰਵਾਈ ਕੀਤੀ ਗਈ ਸਰ? ਬਾਕੀ ਇੱਕ ਬਿਆਨ ਲਿਖੇ ਆ ਘਰ ਦੇ, ਕਹਿੰਦੇ ਸਾਨੂੰ ਕਿਸੇ 'ਤੇ ਕੋਈ ਸ਼ੱਕ ਨਹੀਂ ਆ, ਨਾ ਹੀ ਕੋਈ ਕਹਿੰਦੇ ਅਸੀਂ ਕਾਰਵਾਈ ਕਰਾਉਣਾ ਚਾਹੁੰਦੇ ਹਾਂ। 174 ਦੀ ਕਾਰਵਾਈ ਕਰ ਰਹੇ ਹਾਂ ਅਤੇ ਬਾਕੀ ਲੜਕੀ ਦੂਜੀ ਸਿਮਰਨਪ੍ਰੀਤ ਕੌਰ ਹੋਸਪਿਟਲ ਦਾਖਲ ਆ, ਉਹਨੂੰ ਰੈਫਰ ਕਰ ਦਿੱਤਾ ਅੰਮ੍ਰਿਤਸਰ। ਬੱਚੀ ਦੀ ਮੌਤ ਹੋਈ ਆ, ਉਹਨੇ ਕਿਹੜੀ ਹਾਈ ਪਾਵਰ ਤਾਰਾਂ ਆਇਆ ਅਤੇ ਪਾਵਰ ਕੰਮ ਦੀ ਇੱਥੇ ਨਿਕਾਲੀ ਕਹਿ ਰਹੇ, ਕੋਈ ਲਿਖਾਏ ਬਿਆਨ ਪਾਵਰ ਕੰਮ ਦੇ ਖਿਲਾਫ? ਨਹੀਂ ਉਹਨਾਂ ਨੇ ਗੱਲ ਲਿਖਾਇਆ ਕੋਈ ਵੀ ਇਸ ਬਾਰੇ ਇਲਾਕਾ ਵਾਸੀ ਦੇ ਬਿਆਨ ਲੋਗ ਤੁਸੀਂ ਇਲਾਕਾ ਵਾਸੀ ਲੈ ਰਹੇ ਆ, ਬਾਕੀ ਇਨਵੈਸਟੀਗੇਸ਼ਨ ਕਰ ਰਹੇ ਆ, ਜੋ ਜੋ ਹੋਊਗਾ ਅੱਗੇ ਉਸ ਤਰ੍ਹਾਂ ਕਰ ਲੂਗਾ। ਤਰਨਤਾਰਨ ਸੇ ਹਰਜਿੰਦਰ ਗੱਬਰ, ਜੀਵੇ ਪੰਜਾਬ ਟੀਵੀ।